अस्सलामुअलैकुम सजनों ते बेलियो, मैं उम्मीद करना कि सारे दोस्त अहबाब अल्लाह पाक दे फजल ते करम दे नाल हैरियत नाल होंदे अज दिन है जी सोमवार दा। एक दफा फिर सियालकोट के एक पुराने व्यापारी चौधरी शरजील साहब के डेरे से मौजूद हैं। तो माशाल्लाह जी चौधरी साहब ने एक दफा फिर कमाल किया, दोस्तों वास्ते टॉप क्वालिटी दी खूबसूरत पैलन चोटियां, इस तो अलावा एक पैलन वच्छी लैके आए हैं। तो माशाल्लाह जी चौधरी साहब की खूबी है कि दोस्तों वास्ते मेहनत करके अच्छे जानवर लैके आते हैं। आज की इस वीडियो से कम अज कम रेट है सिर्फ और सिर्फ 1,05,000। सारे जानवरों की तसली कराने हैं, इन्हों का जो जायज मुनासिब रेट है वह भी मालूम करने हैं। शरजील साहब बाबू जी सामने, अस्सलाम वालेकुम। वालेकुम सलाम जी। भाई शरजील की हाल है? ठीक हो जी अल्हम्दुलिल्लाह। फराज भाई सुनाओ जी। अल्लाह पाक का बड़ा शुक्र है माशाल्लाह जी, बड़ी अच्छी कावश है तुहाडी। जदों भी वीडियो बनी है तुहाडी कोशिश है कि दाने जड़े ने वो अच्छे ते सोहने लैके आने ने। ऑलरेडी दोस्तों जनाब के नाम तो जनाब के काम तो वाकफ ने, वीडियोज़ अपलोड होंदिया रहिंदियां ने। दोस्तों ने एक दफ़ा फिर अपना ते अपने डेरे का मुकम्मल तारफ करवा दियो। भाई भरा इलाका अपना तहसील जिला सियालकोट पिंड अपना अपना डेरा सैदपुर रोड लगता है। सैदपुर रोड ठीक है। तो किन्ने जानवर लैके आए हो? तीन झोटियां लैके आए भरा भाई। एक झोटी गबन ही सो गई ही, वो सेल कर दी गई। वो कड़ी जगह गई है? वो कुएं की गई है। उ भाई आबा दे उन्होंने हर कोई झोटियां लैके जाने, तीसरी झोटी लैके जाने कुएं की। ठीक माशाल्लाह नेटवर्क थोड़ा चलता पाया, उंज भी इलाके च तुहानू दोस्त जान। अल्लाह पाक दा बड़ा शुक्र है। चलो सर अल्लाह जात मजीद कामयाब करे ते कराइए शौक दोस्तों। लो दोस्तों चेक करो माशाल्लाह जी, झोटी नंबर 1 जसामत दी वेखनी है पहलन झोटी। किन्ने दंद है भाई शरजील? है भाई प्रागा छिगी जे जवान। लो रे भाई ए चेक करो जी, चेहरे दी खूबसूरती वेखनी माशाल्लाह जी, बिलियां अखां। ए चेक करो जी, बग्गी मुछ छिगी तो जवान हो रही, कनियां ते कढ़दी है भाई। ए चेक करो जी पहलन झोटी जसामत दोस्तों दे सामने टोरियो भाई। ए किदन दी सुई है भाई फराज? अज हो गए सोया कोई 15-20 दिन। ठीक है लो दोस्तों चेक कर लो जी, पहला सोया सोई है 15-20 दिन हो गए ने। थान तो लिबास दोस्तों के सामने माशाल्लाह। ए चेक करो जी मुकम्मल नज़ारा करना है पहलन झोटी। ए चेक कर लो जी कैमरे च मुकम्मल नज़र आ रही है, पुट्ठा मैं तो चेक करा दिना। ये मलिक साहब इतने लिया के खिला रहा हूँ सामने। भाई शरजील किन्ना दुध दे रही है? भाई फराज का दुध टोटल 11 किलो। ठीक है, ये 11 किलो बच्चे समेत? बच्चे समेत। ठीक है लो दोस्तों चेक कर लो जी, दो टाइम का 11 किलो बच्चे समेत। पुट्ठा दोस्तों चेक करना पिछे जा की टोटल दोवां टाइमां दा 11 किलो ए बच्चे समेत। ए पहला सवाल है सुई 15 दिन हो गए ने, थोड़ा मैं एक दफा फिर चेक करा देना। ए चेक करो माशाल्लाह जी विरला दोस्तों दे सामने। भाई भरा दा झोटी चेक करो जी, ਤੁਹਾਡਾ ਕਿਹੜਾ ਚੈੱਕ ਕਰਾ? ਝੋਟੀ ਸਿੰਗੀ ਚੈੱਕ ਕਰਾਓ, ਬੋਲੀ ਚੈੱਕ ਕਰਾਓ ਝੋਟੀ ਜੀ। ਚਿਹਰਾ ਵੀ ਇਹਦਾ ਵੇਖ ਲੈਣਾ ਮਾਸ਼ਾਅੱਲਾ ਜੀ, ਬਿੱਲੀਆਂ ਅੱਖਾਂ ਸਿੰਗ ਦੋਸਤਾਂ ਦੇ ਸਾਹਮਣੇ ਜੀ। ਭਾਈ ਸ਼ਰਜੀਲ ਝੋਟੀ ਨੰਬਰ 1 ਦਾ ਰੇਟ? ਭਾਈ ਫਰਾਜ਼ ਆਪਣੀ ਆਦਤ ਹੈ ਕਿ ਅਸੀਂ ਦੇ ਜਾਂ ਕੋਈ ਜਾਇਜ਼ ਨਾ ਤੋਂ ਲਾਣੇ, ਠੀਕ ਹੈ ਨਹੀਂ ਹੈ ਕਿ 1.5 ਲੱਖ ਦੀ ਚੀਜ਼ ਹੈ 2 ਲੱਖ ਦੇ ਦਿੰਦੇ। ਝੋਟੀ ਮੇਰੀ ਜਿਹੜੀ ਨਾ 2.5 ਲੱਖ ਦੀ, ਜੇ ਕਿਸੇ ਤੁਹਾਨੂੰ ਪਸੰਦ ਆ 2.5 ਲੱਖ ਦੀ ਝੋਟੀ ਦਾ 9 ਕਿਲੋ ਦੁੱਧ ਨਾਲ ਬੱਚੇ ਨੂੰ ਪਿਆ ਕੇ, ਠੀਕ ਹੈ ਪੁਹਾਰ ਹੋਏ ਤੁਹਾਨੂੰ ਵੱਧ ਘੱਟ ਹੋਏ ਝੋਟੀ ਦੇ ਨਾਲ 6 ਟੱਪੇ ਮੈਂ ਆਪ ਜੀ ਦਾ ਜ਼ਿੰਮੇਦਾਰ। ਜ਼ਿੰਦਾਬਾਦ। ਇਹ 2,50,000? 2,50,000 ਠੀਕ ਹੈ। ਅਗੂ ਮਲਕ ਸਾਹਿਬ ਲੈ ਕੇ ਆਓ ਜੀ। ਝੋਟੀ ਮੈਂ ਚੈੱਕ ਕਰਾਉ, ਕੋਈ ਤਰ੍ਹਾਂ ਦੁਰਾ ਦੇ ਤੇ ਨਹੀਂ? ਇਹ ਚੈੱਕ ਕਰ ਲਓ ਮਾਸ਼ਾਅੱਲਾ ਜੀ, ਡੱਕਾ ਵਗੈਰਾ ਕੋਈ ਨਹੀਂ। ਇਹ ਚੈੱਕ ਕਰੋ, ਕੋਈ ਨਹੀਂ ਹੈ ਹੱਥਾਂ ਦੇ ਤੇ ਨਹੀਂ ਹੈ ਕਿਸੇ ਭਰਾ ਨੂੰ जवान ਤੋਰੇ ਮਲਕ ਸਾਹਿਬ ਜਿਸਮ ਤੇ ਪਸ਼ਮ ਵੀ ਚੈੱਕ ਕਰਨੀ ਹੈ ਮਾਸ਼ਾਅੱਲਾ। ਇਹ ਚੈੱਕ ਕਰੋ ਜੀ ਕਿੰਜ ਪਸ਼ਮ ਹੈ ਪਹਿਲਨ ਝੋਟੀ, ਮੂੰਹ ਦੀ ਜਵਾਨ ਕਿਦਨ ਦੀ ਸੂਈ ਹੈ ਭਾਈ ਸਰਜੀਲ? ਚੋੜਾ ਪੁੱਠਾ ਮਾਸ਼ਾਅੱਲਾ ਜੀ, ਸਿਹਤ ਚੰਗੀ ਪੂਰੀ ਤਾਂ ਦੇ ਲੱਗੀ ਜੀ।
ਐ ਚੈੱਕ ਕਰ ਲਓ ਹੋ ਗਏ ਨੇ ਕੋਈ 10 12 ਦਿਨ ਸਾਨੂੰ ਵੀ ਕੋਈ 15 16 ਦਿਨ ਹੋ ਗਏ ਠੀਕ 15 16 ਦਿਨ ਹੋ ਗਏ ਨੇ ਪਹਿਲਾ ਸੁਆ ਸੂਈ ਹੈ ਮਾਸ਼ਾਅੱਲਾ ਜੀ ਲਿਬਾਸ ਦਾ ਵੇਖਣਾ ਮੁਕੰਮਲ ਨਜ਼ਾਰਾ ਦੋਸਤਾਂ ਦੇ ਸਾਹਮਣੇ ਪੁਲਿਸ ਸਾਹਿਬ ਦੀ ਗ੍ਰੇਟ ਇੱਥੇ ਖਿਲਾਰ ਹੋ ਜਰਾ ਐ ਚੈੱਕ ਕਰ ਲਓ ਮਾਸ਼ਾਅੱਲਾ ਜੀ ਖਿਲਾਰ ਹੈ ਭਾਈ ਜਾਨ ਸਿਹਤ ਦੀ ਵੇਖਣੀ ਹੈ ਮਾਸ਼ਾਅੱਲਾ ਜੀ ਪੁੱਠਾ ਮੈਂ ਚੈੱਕ ਕਰਾ ਜਿੰਨਾ ਪਹਿਲਾਂ ਚੈੱਕ ਕਰਾਓ ਪੁੱਛਾ ਚੈੱਕ ਕਰਾਓ ਐ ਚੈੱਕ ਕਰ ਦੀ ਚੈੱਕ ਕਰਾਓ ਮਾਸ਼ਾਅੱਲਾ ਐ ਚੈੱਕ ਕਰ ਲਓ ਜੀ ਤੇ ਲਿਬਾਸ ਇੱਕ ਦਫਾ ਦਾ ਵੇਖਣਾ ਹੈ ਮਾਸ਼ਾਅੱਲਾ ਪਹਿਲਾ ਸੁਆ ਸੂਈ ਹੈ ਕੋਈ 15 16 ਦਿਨ ਹੋ ਗਏ ਨੇ ਕੌਰੇ ਮਲਕ ਸਾਹਿਬ ਲੋ ਦੋਸਤੋ ਮੁਕੰਮਲ ਨਜ਼ਾਰੇ ਕਰੋ ਭਾਈ ਸ਼ਰਜੀਲ ਕਿੰਨਾ ਦੁੱਧ ਦੇ ਰਹੀ ਹੈ ਭਾਈ ਫਰਾਜ਼ਾ ਕੋਲ ਦੁੱਧ ਜੇ 12 ਕਿਲੋ ਸਾਰਾ 12 ਕਿਲੋ ਟੋਟਲ ਦੋਆਂ ਟਾਈਮਾਂ ਦਾ ਬੱਚੇ ਸਮੇਤ ਲੋ ਦੋਸਤੋ ਚੈੱਕ ਕਰ ਲਓ ਮਾਸ਼ਾਅੱਲਾ ਜੀ ਪਹਿਲਨ ਝੋਟੀ ਸਾਰੀਆਂ ਪਹਿਲਨ ਝੋਟੀਆਂ ਨਾਲ ਹਜਾ ਕੱਦ ਨਹੀਂ ਲੱਗਾ ਹੁੰਦਾ ਹਾਈਟ ਜੀ ਇੱਕ ਦਫਾ ਫੇਰ ਵੇਖਣੀ ਹੈ ਜਿਸਮ ਤੇ ਪਸ਼ਮ ਵੀ ਕਾਫੀ ਹੈ ਪਿੱਛੇ ਜਾ ਕੀ ਇਹਦੇ ਇਹਦਾ ਮਗਰ ਘਟਾ ਜੋ ਜਬ ਠੀਕ ਹੈ ਉਹ ਵੀ ਚੈੱਕ ਕਰਾਨੇ ਆ ਇਹ ਚੈੱਕ ਕਰੋ ਮਾਸ਼ਾਅੱਲਾ ਜੀ ਲੋ ਦੋਸਤੋ ਇਹ ਚੈੱਕ ਕਰ ਲਓ ਥਣ ਦੇ ਵੇਖ ਲੈਣੇ ਚੋੜਾ ਪੁੱਠਾ ਇਹ ਕੱਟਾ ਪਿੱਛੇ ਮਾਸ਼ਾਅੱਲਾ ਇਹ ਚੈੱਕ ਕਰੋ ਜੀ ਝੋਟੀ ਨੰਬਰ 2 ਦੇ ਮਗਰ ਇਹ ਜਾਵੇ ਪਿੱਛੇ ਦੇ ਕੱਟਾ ਟੋਟਲ ਇਹਦੇ ਕੋਲ ਦੋਆਂ ਟਾਈਮਾਂ ਦਾ 12 ਕਿਲੋ 12 ਕਿਲੋ ਦੁੱਧ ਅੱਟਾਂ ਦੇ ਲੱਗੇ ਠੀਕ ਹੈ ਲਓ ਸਰ ਰੇਟ ਦਾ ਜੀ ਝੋਟੀ ਨੰਬਰ 2 ਦਾ ਭਾਈ ਫਰਾਂ ਦਾ ਰੇਟ ਪਿਆਰ ਹੁੰਦਾ 254000 ਰੁਪਇਆ 255000 ਰੁਪਇਆ ਠੀਕ ਹੈ ਇਹ ਦੁੱਧ ਮਾਸ਼ਾਅੱਲਾ ਜੀ ਦੋਆਂ ਟਾਈਮਾਂ ਦਾ ਟੋਟਲ 12 ਕਿਲੋ 12 ਕਿਲੋ ਇਹਦੇ ਵਿੱਚ ਕੰਚ ਕੋ ਮਸਲਾ ਹੈ ਕੋ ਭਾ ਛਟਾ ਚਵਾਈਆ ਦੀ ਪੋਲੀ ਨਾ ਹੈ ਪੋਲੀ ਦੇ ਸਿਗਰੈਂਟਰ ਜ਼ਿੰਦਾਬਾਦ ਗਰੰਟੀ ਹੋਈ ਇਨਸ਼ਾਅੱਲਾ ਪੁੱਠਾ ਇੱਕ ਦਫਾ ਫਿਰ ਚੈੱਕ ਕਰਾ ਦਿੰਨੇ ਮਾਸ਼ਾਅੱਲਾ ਜੀ ਰੇਟ ਦਾ 2 ਲੱਖ ਤੇ 55000 ਦੁੱਧ 12 ਕਿਲੋ ਵੇ ਦੋਆਂ ਟਾਈਮਾਂ ਦਾ ਟੋਟਲ ਥਾਣੇ ਇੱਕ ਦਫਾ ਫਿਰ ਵੇਖ ਲੈਣੇ ਨੇ ਮਾਸ਼ਾਅੱਲਾ ਇਹ ਚੈੱਕ ਕਰੋ ਜੀ ਪਹਿਲਨ ਝੋਟੀ ਮੂੰਹ ਦੀ ਜਵਾਨ ਰੇਟ ਦਾ 2 ਲੱਖ ਤੇ 55000 ਮੁਕੰਮਲ ਹਾਈਟ ਦੀ ਫਿਰ ਵੇਖ ਲੈਣੀ ਹੈ ਅੱਗੇ ਆ ਗਈ ਹੈ ਜੀ ਪਹਿਲਨ ਵੱਛੀ ਇਹ ਚੈੱਕ ਕਰ ਲਓ ਮਾਸ਼ਾਅੱਲਾ ਜੀ ਕੀ ਨਸਲ ਹੈ ਭਾਈ ਸ਼ਰਜੀਲ ਹੈ ਜੀ ਭਾਈ ਫਰਾਜ਼ ਹੈ ਕ੍ਰਾਸ ਜੀ ਕ੍ਰਾਸ ਜੀ ਵਿੱਚ ਕਿਦਾ ਚੁਲਸਤਾਨੀ ਤੇ ਕਿਦਾ ਚੁਲਸਤਾਨੀ ਹੈ ਕਿ ਨਹੀਂ ਨਹੀਂ ਜੀ ਚੁਲਸਤਾਨੀ ਨਹੀਂ ਹੈ ਦੇਸੀ ਤੇ ਵਿਲਾਤੀ ਕ੍ਰਾਸ ਜੀ ਠੀਕ ਹੈ ਦੇਸੀ ਤੇ ਵਿਲਾਤੀ ਕ੍ਰਾਸ ਕਿੰਨੇ ਦੰਦੇ ਆ ਜਵਾਨ ਲੱਗਦੇ ਜੀ ਵੀ ਠੀਕ ਹੈ ਟੋਰੇ ਪਹਿਲਨ ਜੀ ਪਹਿਲਨ ਜੀ ਪਹਿਲਨ ਵੱਛੀ ਮਾਸ਼ਾਅੱਲਾ ਜੀ ਕਿਦਨ ਦੀ ਸੋਈ ਹੈ ਭਾਈ ਸ਼ਰਜੀਲ ਹੈ ਭਾਈ ਫਰਾਜ਼ ਸਾਨੂੰ ਤਾਂ ਮਾਰਦੇ ਕਿ ਮਹੀਨਾ ਡੇਢ ਕੇ ਆ ਸਾਡਾ ਤਾਂ 2 ਮਹੀਨੇ ਕਿ ਸਾਨੂੰ ਕੋਈ ਤਰ੍ਹਾਂ ਦੀ ਬੱਚਾ ਦਾ ਗਿਆ ਮਾਰਾ ਇਹ ਬੱਚਾ ਤੁਹਾਡੇ ਕੋਲ ਮਰਿਆ ਜਾਂ ਪਿੱਛੇ ਪਿੱਛੇ ਮਰਿਆ ਇਹ ਚੈੱਕ ਕਰ ਲਓ ਜੀ ਪਹਿਲਾ ਸੁਆ ਸੂਈ ਹੈ ਤਕਰੀਬਨ ਮਾਲਕਾਂ ਨੇ ਮਹੀਨਾ ਕਿਹਾ ਮਹੀਨਾ ਡੇਢ ਉਹਨਾਂ ਕਿਹਾ ਲੇਕਿਨ 2 ਮਹੀਨੇ ਸਾਨੂੰ ਤਾਂ ਬੰਦਾ ਕਿਹਾ ਸਾਨੂੰ ਕੋਈ ਤਰ੍ਹਾਂ ਨਹੀਂ ਠੀਕ ਹੈ ਇਹ ਚੈੱਕ ਕਰ ਲਓ ਜੀ ਪਹਿਲਾ ਸੁਆ ਸੂਈ ਹੈ ਦੇਸੀ ਤੇ ਵਿਲੈਤੀ ਕ੍ਰਾਸ ਕਾਲੇ ਗੁੱਲ ਲੱਗੇ ਨੇ ਮਾਸ਼ਾਅੱਲਾ ਇਹ ਚੈੱਕ ਕਰ ਲਓ ਜੀ ਭਾਈ ਸਰਜੀਲ ਚਵਾਈ ਕਿੰਜ ਕਰਦੇ ਹੋ ਪਿਓਨ ਅਸੀਂ ਭਾੜੇ ਦੀ ਚਵਾਈ ਕਰਦੇ ਜੀ ਭਾਈ ਭਰਾ ਇਹ ਦੋਵੇਂ ਟਾਈਮ ਦੋਵੇਂ ਟਾਈਮ ਕਿੰਨਾ ਦੁੱਧ 8 ਕਿਲੋ ਦੁੱਧ ਜੇ ਕੋ ਠੰਡਾ ਕਰਕੇ ਸਹੀ ਹੈ ਦੋਵਾਂ ਟਾਈਮਾਂ ਦਾ ਠੀਕ ਹੈ ਜੇ ਮੇਰਾ ਕੋ ਭਾਈ ਲੇਗਾ ਠੀਕ ਹੈ ਕੋ ਨੱਚੇ ਟੱਪੇ ਲੱਤ ਮਾਰ ਉਸ ਚੀਜ਼ ਦਾ ਮੈਂ ਜ਼ਿੰਮੇਦਾਰ ਠੀਕ ਹੈ ਗਰੰਟੀ ਹੋਈ ਜੀ ਸੀਲ ਸ਼ਰੀਫ ਹੈ ਸੀਲ ਸ਼ਰੀਫ ਰੱਜ ਕੇ ਠੀਕ ਹੈ ਟੋਰੇ ਭਾਈ ਜਾਨ ਇਹ ਪਹਿਲਾ ਸੁਆ ਸੂਈ ਹੈ ਇਹ ਤਕਰੀਬਨ 1.5 ਮਹੀਨਾ ਹੋ ਗਿਆ ਮਾਲਕਾਂ ਦੇ ਮੁਤਾਬਕ ਲੇਕਿਨ ਭਾਈ ਸ਼ਰਜੀਲ ਕਹਿ ਰਹੇ ਨੇ ਅਗਰ ਕੋਈ ਦੋਸਤ 2 ਮਹੀਨੇ ਕਿਹਾ ਤੇ ਫਿਰ ਵੀ ਕੋਈ ਹਰਜ ਨਹੀਂ ਇਹ ਨਸਲ ਦੀ ਦੇਸੀ ਤੇ ਵਿਲੈਤੀ ਕ੍ਰਾਸ ਕਾਲੇ ਕੋਲ ਲੱਗੇ ਨੇ ਮਾਸ਼ਾਅੱਲਾ ਇਹ ਚੈੱਕ ਕਰ ਲਓ ਜੀ ਭਾੜੇ ਤੇ ਭਾਈ ਇਹਦੀ ਚਵਾਈ ਕਰਦੇ ਨੇ ਦੋਵੇਂ ਟਾਈਮ ਚੈੱਕ ਕਰਾਓ ਭਾਈ ਫਰਾਜ਼ ਠੀਕ ਹੈ ਗੋਲੇ ਇੱਕ ਦਫਾ ਫਿਰ ਵੇਖਣੇ ਨੇ ਮਾਸ਼ਾਅੱਲਾ ਜੀ ਕਾਲੇ ਕੋਲ ਲੱਗੇ ਨੇ ਇਹ ਚੈੱਕ ਕਰੋ ਜੀ ਦੇਸੀ ਤੇ ਵਿਲੈਤੀ ਕ੍ਰਾਸ ਮਾਸ਼ਾਅੱਲਾ ਇਹ ਚੈੱਕ ਕਰ ਲਓ ਜੀ ਚਿਹਰਾ ਦਾ ਵੀ ਵੇਖ ਲੈਣਾ ਤੇ ਦੋਵਾਂ ਟਾਈਮਾਂ ਦਾ ਟੋਟਲ 8 ਕਿਲੋ ਜੀ ਭਾਈ ਸ਼ਰਜੀਲ ਕੀ ਰੇਟ ਹੈ ਦਾ ਭਾਈ ਫਰਾਜ਼ ਦਾ ਰੇਟ ਵੀ ਪਿਆਰ ਹੁੰਦਾ 1,25,000 1,25,000 ਜੀ 1,25,000 ਜਾ ਹੁੰਦਾ ਫਿਰ ਰੇਟ ਜ਼ਿਆਦਾ ਹੋਣਾ ਸੀ ਚਲੋ ਹੁਣ ਅੱਲਾ ਦੇ ਕੰਮ ਨੇ ਸਾਡੇ ਸਾਡੇ ਕੋਲ ਆ ਕੇ ਜਾਇਆ ਨਹੀਂ ਹੋਇਆ ਪਿੱਛੇ ਮਾਲਕਾਂ ਨੇ ਤੁਹਾਨੂੰ ਜਾਇਆ ਚਲੋ ਸਹੀ ਇਹ ਹੋਰ ਕੋਈ ਪੈਗਾਮ ਹੋਰ ਹੈ ਲਾਈਵ ਟੂ ਆਈ ਕਰਾਂਗੇ ਬੱਲੀ ਝੋਟੀ ਦੀ ਉਹ ਇਨਸ਼ਾਅੱਲਾ ਲਾਈਵ ਪਹਿਲੇ ਚੱਲ ਜਾਣੀ ਇਜਾਜ਼ਤ ਲਈਏ ਜੀ ਭਾਈ ਸਰਜੀਲ ਬਹੁਤ ਸ਼ੁਕਰੀਆ ਜੀ ਉਮੀਦ ਕਰਨਾ ਦੋਸਤਾਂ ਨੂੰ ਵੀਡੀਓ ਪਸੰਦ ਆਈ ਹੋਈ ਜੀ ਇਜਾਜ਼ਤ ਚਾਹੁੰਦੇ ਆ ਅੱਲਾ ਹਾਫਿਜ਼